ਅੱਜ ਇਹ ਮੇਰੀ ਸਵਿੰਗ ਕਿੱਟ ਆ ਤੇ ਦੇਖਦੇ ਹਾਂ ਆਪਾਂ ਇਹਨੂੰ ਕੀ ਬਣਾ ਸਕਦੇ ਆ। ਇਹਦੇ ਉੱਤੇ ਇਹਨੂੰ ਥੋੜਾ ਜਿਹਾ ਰੀਸਟਾਈਲ ਕਰਦੇ ਆ। ਛੋਟੀ ਜੀ ਟਰੈਵਲ ਕਿੱਟ ਕਦੇ ਵੀ ਯੂਜ਼ ਕਰਨ ਲਈ ਸਹੀ ਆ। ਇਹਦੇ ਵਿੱਚ ਥੋੜ੍ਹੇ ਜਿਹੇ ਧਾਗੇ ਆ, ਸੇਫਟੀ ਪਿੰਨ ਆ, ਸੂਈਆਂ, ਟਿਚ ਬਟਨਸ, ਛੋਟੀ ਜੀ ਸੀਜ਼ਰ ਕਿਊਟ ਜੀ। ਦੇਖਦੇ ਹਾਂ ਇਹਨੂੰ ਥੋੜ੍ਹਾ ਜਿਹਾ ਰੀਸਟਾਈਲ ਕਰਦੇ ਹਾਂ। ਆਈ ਹੋਪ ਤੁਹਾਨੂੰ ਵਧੀਆ ਲੱਗੂਗਾ। ਇਹਦੇ ਉੱਪਰ ਆਪਾਂ ਗਲੂ ਦੇ ਨਾਲ ਸਟੋਨਸ ਨੂੰ ਪਲੇਸ ਕੀਤਾ ਆ। ਬਾਕੀ ਆਈ ਹੋਪ ਤੁਹਾਨੂੰ ਪਸੰਦ ਆਇਆ ਹੋਊਗਾ। ਬਾਕੀ ਲਾਈਕ ਸ਼ੇਅਰ ਕਮੈਂਟ ਤੁਸੀਂ ਜ਼ਰੂਰ ਕਰਿਓ, ਦੱਸਿਓ ਕਿੱਦਾਂ ਦਾ ਬਣਿਆ। ਵਧੀਆ ਲੱਗਿਆ ਤਾਂ ਦੱਸਿਓ। ਇਹ ਰੈਡੀ ਹੋ ਚੁੱਕਾ ਆ। ਇਹ ਆਪਣੀ ਕਿੱਟ ਹੋ ਗਈ ਹੈ ਰੈਡੀ। ਥੈਂਕ ਯੂ ਸੋ ਮਚ।